हाँ जी, सत ਸਤਿ श्रीकाल ਸ੍ਰੀ ਅਕਾਲ सारे ਨੂੰ ਸਾਰਿਆਂ ਨੂੰ जी। ਜੀ। की हाल चाल है जी सारे ਦਾ? स्वागत है जी ਤੁਹਾਡਾ। ਅੱਜ ਅਸੀਂ ਰਿਐਕਸ਼ਨ ਦੇਣ ਜਾ ਰਹੇ ਹਾਂ। ਗਾਣਾ ਹੈਗਾ ਦਿੱਲੀ ਵਰਸਸ ਕਿਸਾਨ ਬਾਏ ਸਿੰਗਰ पाकिस्तान सिंगर हैगा जी। ਸਿੰਗਰ ਹੈ ਕਦੀਰ ਹਾਂਜਰਾ। हाँ जरा चलो यार सुनते हैं जी फिर। ना मैं हिंदू सिख ईसाई ना मैं मुसलमान, करन लगा मैं हक दी गल बन के एक किसान। ओ मन्या पिंडा वाले असी भला मान सुनने आ, पर तेरे काले बिल ना समझ सकिए दिलिए, असी एडे भी नहीं अनजान, असी एडे भी नहीं अनजान। दिलिए हो सुन दिलिए, दिलिए हो सुन दिलिए, दिलिए हो सुन दिलिए, दिलिए हो सुन दिलिए। बिना हक तो नहीं असी तो हिलिए, तू हक साडे मारे होया मारे होया। हुण उठांगे ता हक लैके दिलिए, नहीं अगे बड़े कारे होया कारे होया। दिलिए हो सुन दिलिए, दिलिए हो सुन दिलिए, बिना हक तो नहीं असी तो हिलिए। जो बाबे फिर दे आए थे प्रोटेस्ट कर रहे, इस उम्र च कर क्यों ना रेस्ट कर रहे। पुछ दी जे हुण वाली खेत किथे आ, किने पोतियां दे अगे चौड़ी चेस्ट कर रहे। तू अगे वांगू लुत्तण पंजाब आ गई, अखां किसे दियां लैके तू गोहाब आ गई। तेरे तोड़ांगे ख्वाब जो तू देखे दिलिए, ओ शेर लांदे आले हाले नी तू वेखे बिलिए। दिलिए हो सुन दिलिए, हक तो नहीं असी तो हिलिए। कंगना हो सुन कंगना, इन्हें तो पंजाबियों ना पंगा ला के ना पंगा ही लिया वड्डा ही है ना बोल के। सही है। सो समझ के सोचो तुसी है ना की बिल्कुल बोलन लगे सोच हैं आ, 10 बार सोच के फिर बोल है ना। चलो कितने सामने आ गई तो फिर पता नहीं की होना एदा। ओ बॉलीवुड तो ना कम पैंदा मंगना, नी हॉलीवुड पिछे जट्टां दे ओ तेरे वांगू नी बकाऊ मामा, साडियां तू सौ लैके आ जी वट्टां दे। होगे साडियां ही खेतां च आ जीडीपी मुलक दी, फिर भी कतीड पेंडू पेंडू रहिंदी बुक दी। ओ साडा खाता होया पीजा भी आ वेख लैंदी दुनिया, सानू पाले विच मरदियां क्यों ना तक दी। ओ दस दिलिए तू निगाह फिरे किथे रखदी नी, क्यों जट्टां तू फिरे एवें हक नपदी। दिलिए हो सुन दिलिए, दिलिए हो सुन दिलिए, बिना हक तो नहीं असी तो हिलिए। ना समझी चुरासी भुल गए ओ जिन्ने है समझ, कबूतर मारिया ना शेर दी ओ मासी भुल गए। नवा दिल्लीए नी चन्न चढ़वा दांगे, कोदी मीडिया नू कन्न करवा दांगे। ओ मंगा होईयां ना अधूरियां जे पूरियां, ओ गानी बानियां नू भुख भी वहा दांगे। ओसे मूह ना चबा जांगे नी दिल्लीए, ओ जिस मूह ना कमा दे असी छिलीए। ਸਾਡੀ ਜ਼ਬਾਨ ਮੇਲੇ ਰੀਤ ਰਿਵਾਜ ਇੱਕੋ ਜਿਹੇ, ਸਾਡਾ ਰਿਸ਼ਤਾ ਕੁਝ ਇੰਜ ਦਾ ਜਿਵੇਂ ਨਹੁੰਆਂ ਨਾਲ ਮਾਸ ਏ, ਜਿਵੇਂ ਨਹੁੰਆਂ ਨਾਲ ਮਾਸ ਏ। ਵਾਕਈ ਸਹੀ ਗੱਲ ਹੈ ਜੀ, ਬਹੁਤ ਸੋਹਣਾ ਸੰਤਾਲ, ਬਹੁਤ ਪਿਆਰ ਦੱਸਿਆ ਹੋਇਆ ਇਹਦੇ ਵਿੱਚ ਦੇਖੋ ਜੀ। ਬਿਲਕੁਲ ਬਿਲਕੁਲ, ਦਿੱਲੀ ਦੇ ਕਿਸਾਨਾਂ ਦਾ ਦਰਦ, ਸੰਤਾਲੀ ਦਾ ਦਰਦ, ਹੈ ਨਾ, ਦੋਨੋਂ ਦੱਸੇ ਹੋਏ ਆ। ਵਾਕਈ ਸਹੀ ਗੱਲ ਆ, ਨਾ ਤਾਂ ਸੰਤਾਲੀ ਜਿਹੜੀ ਆ ਸਾਨੂੰ ਭੁੱਲਣੀ ਆ, ਤੇ ਨਾ ਹੀ ਭੁੱਲਣੀ ਆ ਲੈਂਦੇ ਵਾਲਿਆਂ ਨੂੰ, ਹੈ ਨਾ। ਯਾ ਬਜ਼ੁਰਗਾਂ ਨੂੰ ਪੁੱਛ ਕੇ ਦੇਖੋ, ਹਜੇ ਵੀ ਕਹਿ ਲਓ ਉਹਨਾਂ ਦੇ ਅੱਖਾਂ 'ਚ ਹੰਝੂ ਆ ਜਾਂਦੇ ਹੈਗੇ ਜਦੋਂ ਬਿਲਕੁਲ ਯਾਦ ਕਰਦੇ ਆਪਣੇ ਭੈਣ ਭਰਾ ਨੂੰ। ਕਿਉਂ ਉਦੋਂ ਇਹ ਕਿਹਾ ਗਿਆ ਸੀ ਨਾ ਕਿ ਬਸ ਤੁਸੀਂ ਜਾਣਾ ਆ, ਆ ਬਸ ਦੰਗੇ ਹੋਏ ਆ ਤੇ ਵਾਪਸ ਆਪਣੇ ਘਰਾਂ ਨੂੰ ਆ ਜਾਣਾ। ਇਹ ਨਹੀਂ ਨਾ ਦੱਸਿਆ ਸੀ ਕਿ ਮੁੜ ਕੇ ਕਦੀ ਵਾਪਸ ਹੀ ਨਹੀਂ ਆਉਣਾ, ਹੈ ਨਾ। ਤੇ ਉਹ ਹੁਣ ਜਦੋਂ ਸੋਚਦੇ ਆ, ਹੈ ਨਾ, ਜਿਹਨਾਂ ਦੇ ਟੱਬਰਾਂ ਦੇ ਟੱਬਰ ਖਤਮ ਹੋ ਗਏ, ਹੈ ਨਾ, ਇਹ ਨਹੀਂ ਕਿ ਇੱਕ ਪਾਸੇ ਦੇ ਹੋਏ ਆ, ਹੈ ਨਾ, ਦੋਨੋਂ ਪਾਸੇ ਦੋਨੋਂ ਪਾਸਿਆਂ ਦੇ ਹੋਏ ਆ। ਤੇ ਬਟ ਇਹ ਦਿੱਲੀ ਵਾਲੇ ਨਹੀਂ ਨਾ ਸੋਚਦੇ ਇਹ ਗੱਲਾਂ,
ਕਿਉਂ ਦਿੱਲੀ ਵਾਲਿਆਂ ਕਰਕੇ ਪੁਆੜੇ ਪਹਿਲਾਂ ਪਏ ਸੀਗੇ, ਇਹਨਾਂ ਕਰਕੇ ਹੁਣ ਪੈਣ ਦਏ ਆ। ਅਤੇ 84 ਵਾਕਈ 84 ਦਾ ਵਿੱਚ ਨਾਂ ਲਿਆ, 84 ਨਹੀਂ ਭੁੱਲ ਸਕਦੇ ਕਦੀ, ਜਿਹਨਾਂ 'ਤੇ ਹੰਡੇ ਆਈ ਆ ਉਹਨਾਂ ਨੂੰ ਪਤਾ ਹੈ ਨਾ। ਅਤੇ ਇਹ ਤਾਂ ਕਹਿੰਦੇ ਆ ਭੁੱਲ ਜਾਓ, ਰਾਵਣ ਹਜੇ ਤੱਕ ਫੂਕੀ ਜਾਂਦੇ ਆ ਹਨਾ, ਤੇ ਅਸੀਂ 84 ਆ ਹੁਣ ਹੋਈ 84 ਤੇ ਅਸੀਂ ਕਿੱਦਾਂ ਭੁੱਲ ਜਾਈਏ, ਨਹੀਂ ਭੁੱਲਣੀ। ਤੇ ਬਾਕੀ ਕਿਸਾਨਾਂ ਨੂੰ ਕਹਿ ਲਓ ਕਿ ਦਿਲੋਂ ਗਾਇਆ ਗਾਣਾ ਇਹਨਾਂ ਨੇ, ਬਹੁਤ ਕਹਿ ਲਓ ਦੁੱਖ ਪ੍ਰਗਟ ਕੀਤਾ ਹੈਗਾ ਆ ਕਿ ਬਾਕੀ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਦੁੱਖ ਹੈਗਾ ਕਿ ਕਿਸਾਨ ਦੇਖੋ ਉਹ ਦਿਖਾ ਤਾਂ ਰਹੇ ਕਿ ਬੀਜੇ ਖਾ ਰਹੇ ਹੈਗੇ, ਬਟ ਇਹ ਨਹੀਂ ਦਿਖਾਇਆ ਕਿ ਉਹ ਬੈਠੇ ਉਹ ਕਿੱਦਾਂ ਰਹਿ ਰਹੇ ਹੈਗੇ, ਉਹ ਹਰ ਮਿਹਨਤ ਦੇ ਨਾਲ ਖਾ ਰਹੇ ਹੈਗੇ। ਨਾਲੇ ਪੀਜ਼ਾ ਜਿਹੜਾ ਬਣਦਾ, ਪੀਜ਼ਾ ਜਿਹੜਾ ਬਣਦਾ ਉਹ ਵੀ ਤਾਂ ਉਹਨਾਂ ਨੇ ਬਣਾਇਆ ਹਨਾ, ਸਾਰਾ ਕੁਛ ਕਿਸਾਨਾਂ ਨੇ, ਜਿਹੜੀ ਥੱਲੇ ਤੇਰੀ ਬ੍ਰੈਡ ਲੱਗਦੀ ਆ ਹਨਾ, ਡੋ ਹੁੰਦੀ ਆ ਉਹ ਵੀ ਤਾਂ ਆਟੇ ਤੋਂ ਬਣਦੀ ਆ, ਕਣਕ ਤੋਂ। ਪੀਜ਼ਾ ਜਿਹੜੀ ਚੀਜ਼ ਆ ਉਹ ਕਿੱਥੋਂ ਆਉਂਦਾ, ਦੁੱਧ ਤੋਂ ਹੀ ਆਉਂਦਾ ਨਾ। ਸਬਜ਼ੀਆਂ ਕਿੱਥੇ ਵਿੱਚ ਹੁੰਦੀਆਂ, ਉਹ ਹੁਣ ਕੰਗਣਾ ਨੇ ਘਰ ਤਾਂ ਬੀਜੀਆਂ ਨਹੀਂ ਸੀ, ਖੇਤਾਂ 'ਚ ਵਿਕਦੀਆਂ ਹਨਾ, ਹਨਾ। ਹਾਂ ਤੇ ਇਹ ਤਾਂ ਐਵੇਂ ਫਾਲਤੂ ਦੀਆਂ ਗੱਲਾਂ ਕਰਦੇ ਜਿਹੜੇ ਵੱਡੇ ਵੱਡੇ ਬੈਠੇ ਆ, ਉਹਨਾਂ ਨੂੰ ਦਰਦ ਨਹੀਂ ਪਤਾ ਕਿੰਨਾ ਔਖਾ ਹੈਗਾ ਆ, ਔਰ ਇੰਨੀ ਇੰਨੀ ਉਮਰ ਦੇ ਬੈਠੇ ਹੈਗੇ ਤਾਂ ਕਿ ਹੱਕ ਲੈਣੇ ਉਹਨਾਂ ਨੇ, ਹੱਕ ਲੈਣੇ ਸ਼ੁਰੂ 'ਚ ਦੱਸਿਆ ਜਾਂਦਾ ਬਿੱਲ ਕਿ ਸਮਝਦੇ ਕਿ ਪਿੰਡੋਂ ਆਏ ਦੇ ਨਾਲ ਨਹੀਂ ਪੜ੍ਹਦਾ, ਪਤਾ ਨਹੀਂ ਪਤਾ, ਪੜ੍ਹੇ ਲਿਖੇ ਕਿਸਾਨ ਤਾਂ ਹੀ ਬੈਠੇ ਆ, ਆਪਣੇ ਹੱਕਾਂ ਵਾਸਤੇ ਬੈਠੇ ਆ, ਹੱਕਾਂ ਵਾਸਤੇ ਬੈਠੇ ਆ। ਸੋਹਣਾ ਗਾਣਾ ਹੈ ਜੀ, ਸੋਹਣਾ ਗਾਇਆ ਹੈਗਾ ਆ, ਪਿਆਰ ਬਹੁਤ ਦੱਸਿਆ, ਬਹੁਤ ਪਿਆਰ ਦਿਖਾਇਆ, ਲੈਂਦਾ ਚੜਦਾ ਦੋਨਾਂ ਦਾ ਪਿਆਰ ਦਿਖਾਇਆ ਆ। ਵਾਹਿਗੁਰੂ ਕਰੇ ਕਿ ਛੇਤੀ ਕਹਿ ਲਓ ਬਾਰਡਰ ਖੁੱਲਣ, ਇੱਕ ਦੂਜੇ ਨੂੰ ਮਿਲਣ ਸਾਰੇ, ਜਿੱਦਾਂ ਕਹਿ ਬਾਰਡਰ ਖੋਲ੍ਹ ਵੀ ਸਕਦੇ ਆ, ਬਟ ਉਹੀ ਗੱਲ ਆ ਸਿਆਸਤਦਾਨ ਆ ਨਾ, ਦੋਨੋਂ ਪਾਸੇ ਨਹੀਂ ਖੋਲ੍ਹਦੇ, ਹੁਣ ਇੱਧਰ ਵੀ ਤਾਂ ਹੈਗਾ ਹੀ ਆ ਨਾ, ਸਾਰੇ ਸਾਰੇ ਪਾਸੇ ਕਿਹੜੇ ਬਾਰਡਰ ਆ, ਜਿੱਦਾਂ ਮਰਜ਼ੀ ਆਵੋ ਜਾਵੋ ਹਨਾ, ਖੋਲ੍ਹਣ ਨੂੰ ਤਾਂ ਇਹ ਵੀ ਖੁੱਲ ਸਕਦੇ ਨੇ। ਤੇ ਇਹੀ ਦੁਆ ਆ ਛੇਤੀ ਸਾਰਾ ਕੁਛ ਖੁੱਲੇ, ਤੇ ਸਾਰੇ ਬਿਲਕੁਲ ਵਧੀਆ ਵਧੀਆ ਸਾਰਾ ਕੁਛ ਮਿਲੇ ਉਹਨਾਂ ਨੂੰ, ਉਹਨਾਂ ਦੇ ਹੱਕ ਮਿਲਣ ਹਨਾ। ਤੇ ਗਾਣਾ ਜ਼ਰੂਰ ਸੁਣਿਆ ਜੀ, ਬਹੁਤ ਸੋਹਣਾ ਗਾਣਾ ਹੈ, ਬਹੁਤ ਹੀ ਅੱਛੀ ਆਵਾਜ਼ ਹੈ, ਬਹੁਤ ਹੀ ਬਿਲਕੁਲ ਫੀਲਿੰਗਸ ਲੱਗਦੀਆਂ ਕਿ ਬਹੁਤ ਦਿਲੋਂ ਗਾਇਆ ਹੈ, ਦਿਲੋਂ ਗਾਇਆ ਹੈ। ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਔਰ ਸਬਸਕ੍ਰਾਈਬ ਜ਼ਰੂਰ ਕਰਿਓ, ਸਟੇ ਸੇਫ ਸਟੇ ਬਲੈਸਡ, ਤੇ ਛੇਤੀ ਮਿਲਦੇ ਆ ਜੀ, ਰੱਬ ਰੱਖਾ ਜੀ। ਹੱਕ ਤੋਂ ਨਾ ਅਸੀਂ ਇਤੋਂ ਹੀ ਲਈਏ ਨਾ ਸਮਝੀ, 84 ਭੁੱਲ ਗਏ, 84 ਭੁੱਲ ਗਏ, ਉਹ ਜਿਹਨੇ ਸਮਝ ਕਬੂਤਰ ਮਾਰਿਆ ਨਾ ਸ਼ੇਰ ਦੀ ਉਹ ਮਾਸੀ ਭੁੱਲ ਗਏ,